अस्सलाम वालेकुम दोस्तों, की हाल चाल है? ठीक ठाक हो? मेरा नाम शबीर है, मैं सऊदी अरब तो वीडियो बना रहे हैं शकरगढ़ बकरा गोट फार्म ਤੇ ਤੁਸੀਂ ਵੀਡੀਓ ਦੇਖ ਰਹੇ ਹੋ। सऊदी अरब ਦੇ ਵਿੱਚ ਕਟਾਈ ਤੋਂ ਬਾਅਦ ਬਰਸੀਨ ਦੀ ਵੀਡੀਓ ਹੈ। ਕਟਾਈ ਤੋਂ ਬਾਅਦ ਇਹਨੂੰ ਕਿਵੇਂ ਪਾਣੀ ਲਾਇਆ ਇਹ ਸਾਈਡ ਜਿਹੜੀ ਹੈ ਕੱਟੀ ਹੋਈ ਸੁਕਾਉਣ ਤੋਂ ਬਾਅਦ ਇਹਨੂੰ ਬੰਨ੍ਹ ਕੇ ਫਿਰ ਸੇਵ ਕੀਤਾ ਜਾਂਦਾ। ਉਹਦੇ ਤੋਂ ਇਲਾਵਾ ਪਹਿਲੇ ਦੀ ਕਟਾਈ ਹੋਈ ਹੈ, ਬਰਸੀਨ ਨਿਕਲ ਆਇਆ ਹੈ, ਹਰ ਛਾਛ ਲੱਗੀ ਹੈ, ਇਹਨੇ ਪਾਣੀ ਲਾਉਂਦਾ ਸਾਰੀ ਤੋੜ ਗੋਲ ਦਾਇਰੇ ਦੇ ਵਿੱਚ ਲੱਗੀ ਹੋਈ ਹੈ। ਇਹਨੇ ਪਾਣੀ ਲਾਇਆ ਜਾਂਦਾ। ਇਸ ਟਾਈਮ ਬਰਸੀਨ ਤਿਆਰ ਹੋ ਰਿਹਾ, ਤਕਰੀਬਨ ਮਹੀਨੇ ਦੇ ਵਿੱਚ 2 ਦਫਾ ਇਹਦੀ ਕਟਾਈ ਕੀਤੀ ਜਾਂਦੀ ਹੈ। ਕਟਾਈ ਕਰਨ ਤੋਂ ਬਾਅਦ ਇਹਨੂੰ ਖੁਸ਼ਕ ਕਰਕੇ ਫਿਰ ਇਹਨੂੰ ਬੰਨਣ ਤੋਂ ਬਾਅਦ ਫਿਰ ਸੇਵ ਕੀਤਾ ਜਾਂਦਾ। ਹਰ ਛਾਛ ਲੱਗੀ ਇਹਨੂੰ ਛਾਛ ਆਉਂਦੀ ਫੁਹਾਰੇ ਦੀ ਤਰ੍ਹਾਂ ਪਾਣੀ ਲੱਗ ਗਿਆ, ਐਵੇਂ ਪਾਣੀ ਘੇਰ ਰਹੇ ਨੇ ਸਾਰੇ ਤੋੜ ਤੱਕ ਐਵੇਂ ਪਾਣੀ ਲੱਗਦਾ। ਗੇਅਰ ਲੱਗੇ ਹੋਏ ਨੇ ਇਹਨੂੰ ਟਾਇਰਾਂ ਨਾਲ, ਟਾਇਰਾਂ ਦੇ ਜ਼ਰੀਏ ਚੱਲਦੀ ਹੈ ਗੋਲ ਦਾਇਰੇ ਦੇ ਵਿੱਚ। ਪਿੱਛੇ ਮੋਟਰ ਲੱਗੀ ਹੋਈ ਹੈ, ਮੋਟਰ ਪੈਣ ਜਿਹਨੂੰ ਆਖਦੇ ਆ ਪਾਕਿਸਤਾਨ ਟਿਊਬਲ, ਬਿਜਲੀ ਵਾਲੀ ਮੋਟਰ ਲਾ ਕੇ ਪਿੱਛੇ ਪਾਣੀ ਲਾ ਕੇ ਉੱਤੇ ਜਿਹੜੀ ਪੈਪ ਲਈ ਆ ਉਹਦੇ ਵਿੱਚ ਪਾਣੀ ਆ ਜਾਂਦਾ। ਉੱਤੋਂ ਪਾਣੀ ਲੈ ਕੇ ਫੁਹਾਰਿਆਂ ਦੇ ਨਾਲ ਫਿਰ ਇਹਦੇ ਜ਼ਰੀਏ ਪਾਣੀ ਆਉਂਦਾ। ਉਸ ਤੋਂ ਬਾਅਦ ਫਿਰ ਥੱਲੇ ਫੁਹਾਰਾ ਲੱਗਿਆ, ਫੁਹਾਰੇ ਦੇ ਨਾਲ ਪਾਣੀ ਲੱਗਦਾ ਇਹਨੂੰ ਟਾਇਰ ਲੱਗੇ ਨਾ, ਟਾਇਰਾਂ ਦੇ ਨਾਲ ਗੇਅਰ ਲੱਗੇ ਹੋਏ ਨੇ, ਇਹ ਗੇਅਰ ਲੱਗੇ ਹੋਏ ਨੇ ਟਾਇਰ, 4 ਟਾਇਰ ਲੱਗੇ ਨੇ, 2 ਲੱਗੇ ਕਾਫੀ ਵਕਫੇ ਨਾਲ ਲੱਗੇ ਹੋਏ ਨੇ। ਉਸ ਤੋਂ ਬਾਅਦ 2 ਅੱਗੇ ਲੱਗੇ ਗੋਲ ਦਾਇਰੇ ਦੇ ਵਿੱਚ ਚੱਲਦੀ ਹੈ। ਥੋੜ੍ਹੀ ਦੇਰ ਤੋਂ ਬਾਅਦ ਚੱਲਦੀ ਹੈ, ਫਿਰ ਸਟਾਪ ਹੋ ਜਾਂਦੀ ਹੈ, ਫਿਰ ਥੋੜ੍ਹੀ ਦੇਰ ਤੋਂ ਬਾਅਦ ਚੱਲਦੀ ਹੈ। ਜਿਵੇਂ ਜਿਵੇਂ ਪਾਣੀ ਲੱਗਦਾ ਜਾਂਦਾ ਅੱਗੇ ਚਲੀ ਜਾਂਦੀ ਹੈ। ਸਲੋ ਇਸ ਤਰ੍ਹਾਂ ਚੱਲਦੀ ਹੈ। ਦੇਖ ਰਹੇ ਹੋ ਤੁਸੀਂ, ਐਵੇਂ ਸਲੋ ਇਹਨੂੰ ਚਲੀ ਜਾਣਾ, ਫਿਰ ਆਸਤਾ ਆਸਤਾ ਤਕਰੀਬਨ 24 ਘੰਟਿਆਂ ਦੇ ਬਾਅਦ ਇੱਕ ਚੱਕਰ ਲੈਂਦੀ ਹੈ ਗੋਲ ਦਾਇਰੇ ਦਾ। 24 ਘੰਟੇ ਤੋਂ ਬਾਅਦ ਦਾਇਰੇ ਦਾ ਗੋਲ ਚੱਕਰ ਲਾ ਕੇ ਸਾਰਾ ਪਾਣੀ ਇਵੇਂ ਲੱਗਦਾ ਇਹਨੂੰ। ਇੱਕ ਦਾਇਰਾ 24 ਘੰਟੇ ਬਾਅਦ ਮੁਕੰਮਲ ਕਰਦੀ ਹੈ। ਬਰਸੀਨ ਦੀ ਕਟਾਈ ਤੁਸੀਂ ਦੇਖ ਲਈ, ਉਹ ਪਹਿਲੇ ਕਟਾਈ ਹੋਈ ਆ, ਹੁਣ ਬਰਸੀਨ ਦੀ 3-4 ਦਿਨ ਬਾਅਦ ਹੈ ਬਰਸੀਨ। ਹੋਰ ਸਾਰੇ ਦੋਸਤਾਂ ਦੇਖਣ ਵਾਲਿਆਂ ਦੀ ਮਿਹਰਬਾਨੀ। शकरगढ़ शबीर गोट फार्म सबसक्राइब करो, लाइक करो ताकि चंगी तो चंगी वीडियो बरसीन पहला आया कटिया होया, अद्धा कट लेंगे ना, कट्टन तो बाद बन के फिर दोबारा अपनी कटाई हुई है। पहले कटिया होया सारा, कट्टन तो बाद फिर इन्हूं खाद पा के यूरिया जिहड़ी भी पानी हुंदी है पा के पानी ला दिता जांदा, एवें इन्हूं पानी लगदा। उस तो इलावा पहले दा कटिया होया, हुण कटिया कट के फिर इहदे बंडल बनांदे ट्रैक्टर नाल, मशीन लगी है उहदे नाल लबाना उहनूं आखदे। चलो सही है दोस्तों, अस्सलाम वालेकुम जी। इंशाअल्लाह फिर मुलाकात होगी अगली वीडियो।